ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜੀਤ ਕੱਦੋਂਵਾਲਾ। ਆਪਾਂ ਸਾਰੇ ਹੀ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਹੜ੍ਹ ਆਏ। ਇਹ ਹੜ੍ਹ ਆਏ ਜਾਂ ਲਿਆਂਦੇ ਗਏ, ਇਹ ਇੱਕ ਤਫਤੀਸ਼ ਕਰਨ ਵਾਲੀ ਸਟੋਰੀ ਹੈ। ਨੁਕਸਾਨ ਬਹੁਤ ਹੋਇਆ। ਇਸ ਨੁਕਸਾਨ ਦੀ ਭਰਪਾਈ ਦੇ ਲਈ ਬੇਸ਼ੱਕ ਪੰਜਾਬੀਆਂ ਨੇ ਆਪਣੇ ਖਜ਼ਾਨੇ ਖੋਲ੍ਹ ਦਿੱਤੇ ਨੇ। ਜਿੰਨੀ ਕੁ ਮਦਦ ਹੋਵੇਗੀ ਜਾਂ ਜੋ ਕੁਝ ਵੀ ਨੁਕਸਾਨ ਉੱਥੇ ਹੋਇਆ ਉਹਦੀ ਭਰਪਾਈ ਦੇ ਲਈ ਪੰਜਾਬੀ ਹਾਜ਼ਰ ਨੇ। ਪੰਜਾਬ ਤੋਂ ਬਿਨਾਂ ਹਰਿਆਣਾ, ਰਾਜਸਥਾਨ, ਯੂਪੀ, ਗੁਜਰਾਤ, ਬੰਬੇ, ਗੱਲ ਕੀ ਜਿੱਥੋਂ ਵੀ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗਿਆ, ਉਹਨਾਂ ਨੂੰ ਇਹ ਪਤਾ ਲੱਗਿਆ ਕਿ ਸਿੱਖ ਕੌਮ ਦੇ ਉੱਤੇ ਜਾਂ ਪੰਜਾਬ ਦੇ ਵਿੱਚ ਜਾਂ ਪੰਜਾਬੀਆਂ ਦੇ ਉੱਤੇ ਭੀੜ ਪਈ ਹੈ, ਸੋ ਉਹ ਵੀ ਹਾਜ਼ਰ ਹੋ ਗਏ। ਕਿਉਂਕਿ ਉਹਨਾਂ ਵੱਲੋਂ ਅਕਸਰ ਇਹ ਗੱਲ ਕਹੀ ਗਈ ਹੈ ਕਿ ਜਿਹੜੇ ਲੋਕ ਹੋਰਨਾਂ ਦੀ ਵਿਪਤਾ ਦੇ ਵਿੱਚ ਹਾਜ਼ਰ ਹੁੰਦੇ ਨੇ ਤੇ ਸਾਡੀ ਡਿਊਟੀ ਬਣਦੀ ਹੈ ਕਿ ਅਸੀਂ ਵੀ ਉਹਨਾਂ ਦੇ ਇਸ ਦੁੱਖ ਦੇ ਵਿੱਚ ਹਾਜ਼ਰ ਹੋਈਏ। ਨੁਕਸਾਨ ਹੋਇਆ, ਕਿਵੇਂ ਹੋਇਆ? ਜਾਣ-ਬੁੱਝ ਕੇ ਹੋਇਆ ਜਾਂ ਇਹ ਕੁਦਰਤੀ ਮਾਰ ਪਈ ਹੈ? ਇਹਦੇ ਲਈ ਦੋਸਤੋ, ਜਿੰਨੇ ਵੀ ਪਿੰਡ ਪ੍ਰਭਾਵਿਤ ਹੋਏ ਨੇ ਜਾਂ ਜਿੰਨੇ ਵੀ ਸਾਡੇ ਕੋਲੇ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਕਿਸਾਨ ਯੂਨੀਅਨਾਂ ਨੇ ਜਾਂ ਸਾਡੇ ਖੁਦ ਦੇ ਚੁਣੇ ਹੋਏ ਲੀਡਰ ਨੇ, ਉਹਨਾਂ ਦੇ ਨਾਲ ਜਾਂ ਇਹ ਕਹੀਏ ਕਿ ਪਿੰਡਾਂ ਦੇ ਵਿੱਚ ਜਿੱਥੇ ਨੁਕਸਾਨ ਹੋਇਆ ਹੈ ਉੱਥੋਂ ਦੀ ਪੰਚਾਇਤ ਦੇ ਨਾਲ ਤੇ ਇਹਨਾਂ ਸਾਰਿਆਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਪਿੰਡਾਂ ਵੱਲੋਂ ਹੀ ਜਾਂ ਨੁਕਸਾਨ ਹੋਏ ਏਰੀਏ ਦੇ ਲੋਕਾਂ ਵੱਲੋਂ ਹੀ ਇਹ ਉਪਰਾਲਾ ਜ਼ਰੂਰ ਕਰਨਾ ਚਾਹੀਦਾ ਕਿ ਇਹ ਕਿਉਂ ਵਾਪਰਿਆ, ਇਹਦੇ ਪਿੱਛੇ ਕਾਰਨ ਕੀ ਨੇ ਤੇ ਇਹਦਾ ਹੱਲ ਕੀ ਹੋ ਸਕਦਾ। ਇਹਦੇ ਬਾਰੇ ਕਮੇਟੀ ਜ਼ਰੂਰ ਬਣਾਉਣੀ ਚਾਹੀਦੀ ਹੈ। ਇਉਂ ਨਾ ਹੋਵੇ ਕਿ ਹੁਣ ਆਪਾਂ ਜਿੰਨਾ ਕੁ ਸਾਂਭ ਸਕਦੇ ਸੀ ਕੰਮ ਨੂੰ ਸਾਂਭ ਕੇ ਤੇ ਆਪਾਂ ਦੁਬਾਰਾ ਚੁੱਪ ਕਰਕੇ ਬਹਿ ਜਾਈਏ, ਕਿਉਂਕਿ ਇਹ ਵਾਰ-ਵਾਰ ਜਿਹੜਾ ਵਾਪਰ ਰਿਹਾ। 1988 ਤੋਂ ਲੈ ਕੇ ਕਿੰਨੀ ਵਾਰੀ ਜਿਹੜਾ ਹੜ੍ਹ ਹੈ ਇਹ ਆ ਚੁੱਕਿਆ ਹੈ। ਹਾਲਾਂਕਿ ਉਦੋਂ ਜਿਹੜਾ BBMB ਦਾ ਚੇਅਰਮੈਨ ਸੀ ਉਹਨੂੰ ਮਾਰ ਦਿੱਤਾ ਗਿਆ ਸੀ, ਉਹਦੇ ਸਿਰ ਦੋਸ਼ ਮੜ ਦਿੱਤਾ ਗਿਆ ਸੀ ਕਿ ਤੇਰੀ ਅਣਗਹਿਲੀ ਕਰਕੇ ਇਹ ਸਾਰਾ ਕੁਝ ਹੋਇਆ ਹੈ ਜਾਂ ਤੂੰ ਜਾਣਬੁੱਝ ਕੇ ਕੀਤਾ। ਅਸੀਂ ਅਵੇਸਲੇ ਨਾ ਹੋਈਏ। ਇੱਕ ਇਹੋ ਜਿਹੀ ਕਮੇਟੀ ਬਣਨੀ ਚਾਹੀਦੀ ਹੈ ਜੋ ਇਹਨਾਂ ਸਾਰੇ ਕਾਸੇ ਦੇ ਉੱਤੇ ਧਿਆਨ ਰੱਖਦੀ ਹੋਈ ਇਹਨੂੰ ਸਿਰੇ ਤੱਕ ਲੈ ਕੇ ਜਾਵੇ, ਜ਼ਿੰਮੇਵਾਰੀ ਤੈਅ ਕਰੇ ਜਾਂ ਖੋਜ ਖਬਰ ਲੈ ਕੇ ਹਟੇ ਕਿ ਇਹ ਕਿਹਦੇ ਕਾਰਨ ਕਰਕੇ ਹੋਇਆ ਤੇ ਕਿਉਂ ਹੋਇਆ। ਸੋ ਜਿੰਨੇ ਪਿੰਡ ਨੁਕਸਾਨੇ ਗਏ ਨੇ ਉੱਥੋਂ ਦੇ ਪੰਚਾਂ ਸਰਪੰਚਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਕਮੇਟੀ ਦੇ ਲਈ ਜਿਹੜੇ ਬੰਦੇ ਨੇ ਚੁਣੇ ਜਾਣ, ਕਿਉਂਕਿ ਹੁਣ ਸੌਖਾ ਹੋ ਗਿਆ ਸੋਸ਼ਲ ਮੀਡੀਆ ਦੇ ਜ਼ਰੀਏ ਜਾਂ ਫਿਰ ਇਹ ਕਹੀਏ ਕਿ ਤੁਸੀਂ ਕੋਈ ਵੀ ਜਿਹੜੀ ਐਪ ਬਣਾ ਕੇ ਜਾਂ ਐਪ ਨਾ ਵੀ ਹੋਵੇ ਕੋਈ ਵੀ ਗਰੁੱਪ ਬਣਾ ਕੇ ਤੁਸੀਂ ਇਸ ਮਾਮਲੇ ਦੇ ਉੱਤੇ ਸਿਰੇ ਤੱਕ ਜਿਹੜੀ ਆਪਣੀ ਕਾਰਵਾਈ ਆ ਉਹ ਕਰ ਸਕਦੇ ਹੋ। ਦੋਸ਼ੀ ਲੋਕਾਂ ਨੂੰ ਸਜ਼ਾ ਦਿਵਾ ਸਕਦੇ ਹੋ, ਜਿਹੜਾ ਕਿ ਜ਼ਰੂਰੀ ਹੈ ਕਿਉਂਕਿ ਪੰਜਾਬ ਦੇ ਨਾਲ ਇਹ ਧੱਕਾ ਵਾਰ-ਵਾਰ ਹੁੰਦਾ ਆ ਰਿਹਾ। ਜਿੱਦਾਂ ਦੀਆਂ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਕੁਝ ਜਿਹੜੇ ਲੋਕ ਨੇ ਉਹ ਇਹ ਕਹਿ ਰਹੇ ਨੇ ਕਿ ਜੀ ਇਹਨਾਂ ਨੂੰ ਇੱਕੋ ਵਾਰੀ ਡੋਬ ਦਿੰਦੇ, ਨਾ ਰਹਿੰਦਾ ਬਾਂਸ ਤੇ ਨਾ ਵੱਜਦੀ ਬਾਂਸਰੀ। ਸੋ ਉੱਪਰੋਂ ਜਿੰਨਾ ਕੁ ਕੇਂਦਰ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਗਿਆ ਊਂਠ ਦੇ ਮੂੰਹ ਦੇ ਵਿੱਚ ਜ਼ੀਰਾ ਦੇਣ ਦੇ ਬਰਾਬਰ ਹੈ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਧਿਆਨ ਰੱਖਦੇ ਹੋਏ ਸਾਨੂੰ ਇਸ ਤਰਾਸਦੀ ਦੇ ਅਖੀਰ ਤੱਕ ਪਹੁੰਚਣਾ ਚਾਹੀਦਾ ਹੈ ਕਿ ਕਿੱਥੋਂ ਇਹ ਸ਼ੁਰੂ ਹੋਈ, ਕੀ ਇਹ ਵਾਕਈ ਕੁਦਰਤੀ ਆਫਤ ਸੀ ਜਾਂ ਇਹ ਮੈਨ ਮੇਡ ਫਲੱਡ ਸੀ। ਇਹਦੇ ਬਾਰੇ ਕਮੇਟੀ ਬਣਨੀ ਚਾਹੀਦੀ ਹੈ, ਕੇਸ ਲੜਨਾ ਚਾਹੀਦਾ, ਅਖੀਰ ਤੱਕ ਜਾਣਾ ਚਾਹੀਦਾ। ਧੰਨਵਾਦ ਦੋਸਤੋ।